बड़ी गर्मी है, बड़ी गर्मी है यहाँ, क्योंकि गर्मी बहुत आ गई, काम वाला कर लिया ना ता करके। पवन डेगना पई तो सफाई जारी है। देखो जी ਵਿਰਿਆਉਣਾ ਨੇ ਸਭ ਕੁਝ ਅੰਦਰੋਂ ਬਾਹਰ ਰੱਖਤਾ ਤੇ ਅੰਦਰੋਂ ਹੁਣ ਵਿਰਿਆਉਣੇ ਸਫਾਈ ਕਰਨ ਲੱਗੇ ਹੋਏ ਨੇ, ਮਿੱਟੀ ਕੱਢਣ ਲੱਗੇ ਹੋਏ। ਦੇਖੋ ਮਿੱਟੀ ਕੱਢ ਕੇ ਮਾਰ ਦਿੱਤਾ। ਦੇਖੋ ਜੀ ਹਾਂਜੀ, ਇਹ ਵੈਰੀ ਗੁੱਡ ਮਾਰਨਿੰਗ। ਸਵੇਰੇ ਸਵੇਰੇ ਪੰਮਾ ਚਾਹ ਬਣਾਉਣ ਲੱਗਿਆ ਜੇ, ਘਰੇ ਟੱਕਾ ਨਹੀਂ ਤੋੜਦਾ ਚਾਹੇ। ਚਾਹ ਨਹੀਂ ਕੌਫੀ, ਕੌਫੀ ਬਣਾਉਣਾ। ਓਕੇ ਸਤਿ ਸ੍ਰੀ ਅਕਾਲ ਜੀ। जानू पम्मे होने कॉफी बनाते हैं, जानू आप ब्रश कर आइए। गला बहुत खराब हो गया जी, अज तक आवाज निकलती हुई नहीं। हाँ जी सत श्री अकाल जी, किवें हो सारे? टाइम हो गया सवेर दे 8, अज आप उठ रहे सारी नाले ते, क्योंकि हुण 2 दिन हो गए लाइट नहीं भज्जी, नींद अपनी पूरी वधिया हो गई ते बाकी गल्लां सारियां बाद च। हुण बहुत दिन हो गए आप अपनी इंट्रो नहीं कीती, सो अज आप करदे अपनी वीडियो की शुरुआत। सो सत श्री अकाल जी, की हाल चाल जी? मैं भोली मगर जी दे नाल जी लैके आई हां फिर एक वीडियो कमाल जी। सो बस मैं हुण रोटी रोटी खान लगी हाँ। इस बारी पता की होया, जो मैं अगे कैट आनी हूँ मैं हमेशा अपनी भूआ उन्होंने मंडी जाके आनी हूँ, एक अद्धा कपड़ा खरीद ही लिया। इस बारी मेरे भरा हूँ घरे नहीं सी, सो सानू लैके जाने वाला कोई नहीं सीगा। सो अज अपने घरे पाई आया सूटा वाला, सो आप एक अद्धा सूट देखते हैं जो कोई सोहना लग्या। तो नाले कल एक दो विच कमेंट आए थे, कहते भी तुम आही रूम च वीडियो बनाने हो। इस रूम च मैं वीडियो ता बनाई हूँ, एक तो बहर गर्मी बहुत आ, लॉबी च जो बहर जाने अपने जो तो इन धुप्प नहीं आती हैगी, मीनस के घर सारा कवर होने करके धुप्प घट हो असं बहर बनाते फिर जाने। इतने तो धुप्प बहुत ज्यादा आ जाती है क्योंकि बेड़ा बहुत ज्यादा खुला। सो ठीक है जी, हम आप बहर चलते हैं। अंकल आया एक अद्धा सूट देखते हैं। मात्र 500 का आ, मैं दादी नू लैके दिता सीगा, ते आ दादी दे सूट नाल परना भी लाके दिता बापू दा। सो हुण आपां शॉपिंग थोड़ी जी कर ली, जेड़ा कि कैंट आउण दा मेन मकसद आ थोड़ा जा पूरा हो गया। सो ठीक है, हुण आपां रोटी रूटी खा लीए। तो उधर पिंदर देखो तुसीं की करदे आ। चलो नहीं तो आलू वाले पानी नहीं नहाते सी, अज मैं ताजे पानी नहा के देख लिये यार पूरा ठंडा पानी है भाई, गर्मी दी बासी आ, इत्थे बहना सौखा नहीं है। थोड़ा बहुत सरकार नूं चाहिए छेती मिलदा भी हल कर देना, छेती हल कर लै क्योंकि यार गर्मी बहुत आ, गर्मी बहुत आ। बजुर्ग हुण इत्थे अपने रह रहे ने कि किन्ना औखा हो रहा उहनां दा, है भी वध बजुर्ग ही यार। चलो मुंडे गुंडे तां हुण कम्मां करां विच बिजी नेगे, इह तां है कम्म भी करना, कम्म भी जरूरी आ। चलो हुण देखिए किहा जिहा माहौल है इधर, नाले तुहानूं दिखाउणे आ। अज लई अपना नहाउण वाली जगह आ वा, ते आ मोटर दी गल करदे सीगे इत्थे। सही है सही है, पर इत्थे कहना पानी थोड़ा जा खारा वा, पर कोई ना पानी तो हैगा इत्थे। आपा आपदे कपड़े जिहड़े नहा के पाउणे आ उह, ते बाकी इत्थे ना मतलब बंदे नूं उह सिखण नूं बहुत चीज़ां मिलदियां ने इत्थे। हुण जिन्ने बैठे आ बंदे, कोई 20 किले वाला, कोई 30 किले वाला, ते नहाउंदे बेचारे आए आ। देखो किन्ना टाइम लगदा होर, स्ट्रगल ही है कि तुहानूं, पर है औखा। चलो आप जंग लड़ते रहेंगे, आइए फिर। चलो चलो आए तो आप बॉडी बुड़ी वाश ना लेके आए हैं, ऐसी गल नहीं कोई, ठीक है ना आके फिर मिलते हैं। लो भाई चोबर नहा तो ले,
ਕੱਪੜੇ ਧੋਲੇ ਹੁਣ ਆਪਾਂ ਫਿਰ ਚੱਲਦੇ ਹਾਂ ਉਧਰ ਨੂੰ ਕੀ ਕਹਿੰਦੇ ਹੁੰਦੇ ਬਾਰਡਰ ਵੱਲ ਨੂੰ ਜਾਂ ਕੁਛ ਇੱਥੇ ਖੜ ਕੇ ਲਾਉਂਦੇ ਹਾਂ ਜਕਾਰੇ ਕੱਲ ਦੇ ਜਕਾਰੇ ਲਾਏ ਹਲੇ ਗਲੇ ਹਾਂ ਬਾਈ ਹਾਂਜੀ ਪਰਮਜੀਤ ਸਿੰਘ ਪੰਮਾ ਜੀ ਮੇਰਾ ਤਾਂ ਆਪ ਗਲਾ ਹੋ ਗਿਆ ਪਿਆ ਬਾਈ ਚਲੋ ਹੁਣ ਫਿਰ ਚੱਲਦੇ ਹਾਂ ਉੱਥੇ ਬਾਕੀਆਂ ਨੂੰ ਵੀ ਨਹਾਉਣ ਲਈ ਪ੍ਰੇਰਿਤ ਕਰਦੇ ਹਾਂ ਸਾਡਾ ਨੇਸਤੀਆਂ ਨੇ ਉੱਠਦੇ ਹੀ ਨਹੀਂ ਸਾਰੇ ਚਲੋ ਵੈਸੇ ਬਾਬੇ ਦਾ ਗਾਣਾ ਸਹੀ ਸੀ ਹੈ ਕਹਿੰਦਾ ਜਿਨ੍ਹਾਂ ਨੂੰ ਤੁਸੀਂ ਉੱਠਦਾ ਪੰਜਾਬ ਦੱਸਦੇ ਸੀ ਉਹਨਾਂ ਨੇ ਦਿੱਲੀ 'ਚ ਕਸ਼ਹਿਰੇ ਸੁੱਕਣੇ ਪਾ ਤੇ ਸਹੀ ਗੱਲ ਆ ਵਰਿੰਦਰ ਉੱਠ ਚਲੋ ਬਾਕੀ ਚਲੋ ਹੁਣ 10 ਮਿੰਟ ਕੂਲਰ ਦੀ ਹਵਾ ਲੈਂਦੇ ਹਾਂ ਲਓ ਬਈ ਲਾਈਟ ਭੱਜ ਗਈ ਨਹਾ ਕੇ ਆਏ ਸੀਗੇ ਹੁਣ ਚੱਲਦੀਆਂ ਅੰਕਲ ਲਾ ਯਾਰ ਬਿਜਲੀ ਵਾਲਿਆਂ ਨੂੰ ਫੋਨ ਬਿਜਲੀ ਵਾਲੇ ਨੂੰ ਸੱਦਿਆ ਹੁਣ ਕੇਜਰੀਵਾਲ ਨੂੰ ਲਾ ਅੰਕਲ ਤੇਰੀ ਤਾਂ ਇੰਨੀ ਚੱਲਦੀ ਆ ਥੜੀ ਰੱਖ ਦੇ ਫੱਟੇ ਕੇਜਰੀਵਾਲ ਨੂੰ ਕਰ ਸਿੱਧਾ ਫੋਨ ਤੇ ਲਾਈਟ ਭਜਾ ਦੀ ਤਾਂ ਇਹ ਔਖਾ ਹੋਰ ਪੰਨੂ ਜੀ ਬਾਜੀ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਦੇਖੋ ਕਿੰਨਾ ਬੁਰਾ ਹਾਲ ਹੋ ਗਰਮੈਸ਼ ਬਾਹਲੀ ਜ਼ਿਆਦਾ ਹੋਈ ਪਈ ਆ ਇਹਦਾ ਬੁਰਾ ਹਾਲ ਬੜਾ ਤਾਂ ਹੁੰਦਾ ਰੋਟੀਆਂ ਖਾਂਦਾ ਵੱਧ ਚਾਹ ਇੰਨੀ ਪੀਂਦਾ ਜਿੰਨੀ ਸਵੇਰੇ ਉੱਠਣ ਦਾ ਡੋਲੂ ਚਾਹ ਦਾ ਪੀਂਦਾ ਹੈ ਗਰਮੀ ਤੈਨੂੰ ਆਪ ਹੀ ਆਉਣੀ ਆ ਤੁਸੀਂ ਸਾਰੇ ਮੇਰੀਆਂ ਪੁਰਾਣੀਆਂ ਵੀਡੀਓ ਦੇਖਿਓ ਉਹ ਚ ਮੋਟਾ ਸੀ ਹੁਣ ਦੀ ਵੀਡੀਓ ਵਿੱਚ ਮੈਂ ਪਤਲਾ ਵਾ ਮੈਂ ਹੁਣ ਡਾਈਟ ਡੂਟ ਕਰਦਾ ਵਾ ਇੱਥੇ ਆ ਕੇ ਸਾਰੀ ਡਾਈਟ ਭੁੱਲ ਗਿਆ ਏ ਬ੍ਰੈਡਾਂ ਤੇ ਚਾਰ ਚਾਰ ਬ੍ਰੈਡਾਂ ਤੇ ਜੈਮ ਲਾ ਕੇ ਖਾ ਜਾਂਦਾ ਸਵੇਰੇ ਪੈਕਟ ਭਰ ਕੇ ਲੈ ਆਉਂਦਾ ਪੈਕਟ ਲੈ ਕੇ ਆਉਂਦਾ ਜਾ ਕੇ ਫਿਰ ਨਾਲ ਸੈਂਡਵਿਚ ਤੇ ਲੰਗਰ ਚੱਲਦਾ ਹੁੰਦਾ ਚਲੋ ਬੜੇ ਝੱਲ ਮਾਰਦੇ ਆ ਉਦੋਂ ਬਾਅਦ ਚ ਹਾਂ ਕੱਲ ਨੂੰ ਬਾਬਾ ਲੈ ਆਉਂਦਾ ਚਲੋ ਜੀ ਇਹ ਵੀ ਸਟਰਗਲ ਇੱਕ ਤਰ੍ਹਾਂ ਦੀ ਲਾਈਟ ਤਾਂ ਆਈ ਨਹੀਂ ਹੈਗੀ ਗਰਮੀ ਬਹੁਤ ਆ ਸੋਚਿਆ ਕੰਨੇ ਦਾ ਰਸ ਪੀ ਲਈਏ ਪੰਮਾ ਰਸ ਵੀ ਆਪ ਹੀ ਕੱਢਣ ਲੱਗਿਆ ਚੱਕ ਦੇ ਮਿੱਤਰਾ ਕੈਸੇ ਹੋ ਠੀਕ ਹੋ ਯਾਰ ਹਮਾਰੇ ਵਹਾਂ ਤੋਂ ਇਹ ਇੰਜਨ ਕੋ ਬੰਦ ਨਹੀਂ ਕਰਦੇ ਆਪਕਾ ਇੰਜਨ ਬੰਦ ਆ हमारे उधर बोलते हैं अगर इंजन बंद कर दिया तो कस्टमर नहीं आएगा अच्छा ठीक है रस पीने तो बाद ट्रैक्टर की अलाइनमेंट कराने आ गए थोड़ा जहा टायर हिल जा रहा सीगा ते बाकी भी एक गल होर जिवें असीं धरने ते आए हां ना साडा पिछे एक बंदा मतलब कैन वालेयां दा भोलू वो सारे घरां दा पूरा काम कर रहा पट्ठे वढ के लियांदा अपना ਸਾਂਝੀ ਵਧੀਆ ਵਾ ਤੇ ਅੱਜ ਮੈਂ ਇਧਰ ਪੰਮੇ ਵਰਿੰਦਰ ਨੇ ਸਾਰਾ ਕੰਮ ਆਪ ਕਰਦੇ ਆ ਤਾਂ ਉਹਨਾਂ ਦਾ ਯਾਰ ਭੋਲੂ ਕੰਮ ਸਾਰ ਰਿਹਾ ਧੰਨਵਾਦ ਭੋਲੂ ਬਹੁਤ ਬਹੁਤ ਤੇਰਾ ਤੇ ਵਰਿੰਦਰ ਮਨੀ ਰਿਹਾ ਬਈ ਉਹਦਾ ਯੋਗਦਾਨ ਓਨਾ ਹੀ ਹੈ ਨਾ ਭੋਲੂ ਦਾ ਚਲੋ ਠੀਕ ਆ ਇਹ ਤਾਂ ਉਹ ਜ਼ਿੰਮੇਵਾਰੀ ਉਹਦੀ ਆ ਉਹਦਾ ਬਰਾਬਰ ਦਾ ਯੋਗਦਾਨ ਆ ਸਾਡੇ ਕਿਸਾਨੀ ਧਰਨੇ ਚ ਹੁਣ ਸਾਡੇ ਗਲੇ ਸਾਰਿਆਂ ਦੀ ਬੈਠੇ ਪਏ ਆ ਆਵਾਜ਼ ਹੀ ਨਿਕਲਦੀ ਜਕਾਰੇ ਜ਼ਿਆਦਾ ਛੱਡ ਲਈ ਸੀ ਚਲ ਠੀਕ ਆ ਜੀ ਲਓ ਵੀ ਟਰੈਕਟਰ ਦੀ ਅਲਾਈਨਮੈਂਟ ਆਪਾਂ ਕਰਾਇਆ ਏ ਮੈਨੂੰ ਨਾ ਕਾਫੀ ਕਮੈਂਟ ਜਾਂ ਮੈਸੇਜ ਆਏ ਨੇ ਕਿ ਦੱਸੋ ਵੀਰੇ ਉੱਥੇ ਕਿਹੜੀ ਚੀਜ਼ ਦੀ ਲੋੜ ਆ ਵੈਸੇ ਤਾਂ ਇੱਥੇ ਸਾਰਾ ਕੁਛ ਹੈਗਾ ਪਰ ਮੈਨੂੰ ਲੱਗਦਾ ਜਿਹੜਾ ਬਾਰਡਰ ਦੇ ਕੋਲ ਆ ਉੱਥੇ ਤਾਂ ਸਵੀਲਾਂ ਲੱਗੀਆਂ ਹੁੰਦੀਆਂ ਠੰਡੇ ਪਾਣੀ ਦੀਆਂ ਨਿੰਬੂ ਪਾਣੀ ਦੀਆਂ ਜਾਂ ਆਪਣੇ ਰੂਹ ਅਫਜੇ ਦੀਆਂ ਪਰ ਬਾਰਡਰ ਤੋਂ ਇੱਧਰ ਨੂੰ ਨਾ ਉਹ ਸਵੀਲਾਂ ਘੱਟ ਆ ਜੇ ਕਿਸੇ ਨੇ ਸੇਵਾ ਸੂਵਾ ਕਰਨੀ ਹੁੰਦੀ ਆ ਇੱਥੇ ਆ ਕੇ ਸਵੀਲ ਲਾ ਲਿਆ ਕਰੋ ਕਦੇ ਕਦੇ ਕਿਉਂਕਿ ਗਰਮੀ ਵੱਧ ਆ ਜੇ ਥੋੜ੍ਹਾ ਠੰਡਾ ਪਾਣੀ ਪੀ ਕੇ ਨਾ ਧਰਵਾਸ ਜਿਹਾ ਆ ਜਾਂਦਾ ਬਾਕੀ ਤੌਰੇ ਸਾਰਾ ਕੁਛ ਹੈਗਾ ਵਾ ਜਿਵੇਂ ਅੱਜ ਅਸੀਂ ਇੱਧਰ ਹੀ ਹਾਂ ਹਲੇ ਉੱਧਰ ਨੂੰ ਗਏ ਨਹੀਂ ਹੈਗੇ ਇੱਧਰ ਹੀ ਬੈਠੇ ਹਾਂ ਇੱਧਰ ਠੰਡੇ ਪਾਣੀ ਦੀਆਂ ਸਵੀਲਾਂ ਨਹੀਂ ਹੈਗੀਆਂ ਹਾਂਜੀ ਟਾਈਮ ਹੋ ਗਿਆ ਦੁਪਹਿਰ ਦੇ 3 ਆਪਾਂ ਹਮੇਸ਼ਾ ਦੀ ਤਰ੍ਹਾਂ ਫੇਰ ਸੁੱਤੇ ਪਏ ਉੱਠੇ ਅੱਜ ਨਾ ਸਵੇਰੇ ਮੈਂ ਲਾਈਟ ਦੀ ਤਾਰੀਫ ਕੀਤੀ ਸੀ ਵੀ 2 ਦਿਨ ਹੋ ਗਏ ਲਾਈਟ ਨਹੀਂ ਭੱਜੀ ਅੱਜ ਪੂਰਾ 3-4 ਘੰਟੇ ਦਾ ਹਨਾ 3-4 ਘੰਟੇ ਦਾ ਪੂਰਾ ਫੇਰ ਕੱਟ ਲੱਗਿਆ ਸੋ
ਲਾਈਟ ਆਉਂਦੀ ਨਹੀਂ ਹੈਗੀ ਆਪਾਂ ਇਹੀ ਗੱਲ ਰੱਖਣੀ ਆ ਤਾਂ ਹੀ ਲਾਈਟ ਰਹਿੰਦੀ ਆ ਤੇ ਬਾਕੀ ਹੁਣ ਚਾਹ ਚੂ ਬਣ ਗਈ ਆਪਾਂ ਚਾਹ ਪੀ ਲਈਏ ਉਸ ਤੋਂ ਬਾਅਦ ਭੂਆ ਨਾਲ ਥੋੜਾ ਜਿਹਾ ਉਧਰ ਕੰਮ ਕਰਾ ਕੇ ਆਉਣਾ ਤੇ ਉਹ ਕਰਦੇ ਹੋਏ ਤੁਹਾਨੂੰ ਫਿਰ ਮਿਲਦੇ ਆ ਸੋ ਲਓ ਜੀ ਟਾਈਮ ਹੋ ਗਿਆ 3:35 ਆਪਾਂ ਚਾਹ ਪੀ ਲਈ ਹੁਣ ਉਧਰੋਂ ਭੂਆ ਉਹਨਾਂ ਦਾ ਫੋਨ ਆਇਆ ਸੀ ਸੋ ਹੁਣ ਆਪਾਂ ਉਹਨਾਂ ਦੀ ਥੋੜੀ ਜਿਹੀ ਹੈਲਪ ਕਰੇ ਆਈ ਆ ਸਲਜਿੰਦਰ ਟੋਕਰਾ ਤੁਹਾਡਾ ਬਾਲਾ ਹੀ ਛੋਟਾ ਨਹੀਂ ਆਇਆ ਛੋਟਾ ਲੈ ਲਓ ਪਵਨ ਉਹ ਇਹਨੂੰ ਛੋਟਾ ਕਹਿੰਦੇ ਨੇ ਹਾਂ ਦਿਖਾਈ ਮੜਾ ਜੀ ਇਹ ਉਦੋਂ ਵੀ ਵੱਡਾ ਵਾ ਨਹੀਂ ਛੋਟਾ ਦੇਖ ਪੌਣ ਵਾਲਾ ਕਿੱਥੇ ਹੈ ਮੈਂ ਤਾਂ ਭਾਈ ਵਰਿੰਦਰ ਪੰਮੇ ਨੂੰ ਬਹੁਤ ਯਾਦ ਕਰਦੀ ਆ ਮੇਰਾ ਜਮਾ ਜੀ ਨੀ ਲੱਗਦਾ ਉਹਨਾਂ ਦੀ ਆ ਵੀ ਯਾਦ ਕਰਦੀ ਹੋਣਗੇ ਉਹਨਾਂ ਨੂੰ ਆਹ ਦੇਖ ਤੁਸੀਂ ਕੰਮ ਹੁਣ ਇੱਥੇ ਕਰਾਉਂਦੇ ਸ਼ੁਰੂ ਨਾਲ ਉਹਨਾਂ ਦਾ ਕੀ ਚਾਹੀਦਾ ਤੁਹਾਨੂੰ ਤੁਹਾਡੇ ਖਾਤਰ ਹੀ ਨੇ ਇਹ ਵੀ ਅੱਜ ਦੇਖ ਦੇਣਗੇ ਵੀ ਸਾਡਾ ਭਰਾ ਨੀ ਹੈਗਾ ਬੜਾ ਯਾਦ ਕਰਦੀ ਹੋਣੀ ਕੋਈ ਨੀ ਕੱਲ ਨੂੰ ਉਹਨਾਂ ਨੇ ਆਈ ਜਾਣਾ ਵਾ ਫਿਰ ਕੱਲ ਤੋਂ ਤੁਸੀਂ ਉਹਨਾਂ ਦੇ ਹਵਾਲੇ ਹੀ ਸੋ ਲਓ ਜੀ ਉਧਰੋਂ ਆਪਾਂ ਕੰਮ ਕੁੰਮ ਕਰਾਤਾ ਵੈਸੇ ਹਨਾ ਇਹ ਅੱਜ ਕੰਮ ਕਰਨਾ ਮੈਨੂੰ ਥੋੜਾ ਜਿਹਾ ਔਖਾ ਲੱਗਿਆ ਕਿਉਂਕਿ ਵਿਆਹ ਤੋਂ ਪਹਿਲਾਂ ਤਾਂ ਮੈਂ ਭੂਆ ਉਹਨਾਂ ਨਾਲ ਕਰਾ ਕਰੂ ਦਿੰਦੇ ਸੀ ਜਿਵੇਂ ਵਰਿੰਦਰ ਪੰਮਾ ਘਰੇ ਨਹੀਂ ਸੀ ਹੁੰਦੇ ਬਟ ਜਿੱਦਾਂ ਵਿਆਹ ਹੋਇਆ ਉਹ ਤੋਂ ਬਾਅਦ ਮੈਂ ਕੰਮ ਕਦੇ ਨਹੀਂ ਕੀਤਾ ਕਿਉਂਕਿ ਜੋਧਾ ਦਾ ਬਾਹਰਲਾ ਘਰ ਹੀ ਬਹੁਤ ਦੂਰ ਆ ਬਾਹਰਲੇ ਘਰ ਹੀ ਮੈਂ ਕਦੇ ਗਈ ਨਹੀਂ ਸੋ ਅੱਜ ਇੱਥੇ ਥੋੜ੍ਹਾ ਜਿਹਾ ਕਰਾਉਣਾ ਪਿਆ ਹੁਣ ਆਪਾਂ ਹੱਥ ਧੋ ਲਈਏ ਸੋ ਹਾਂਜੀ ਹੁਣ ਆਪਾਂ ਕੰਮ ਕਾਰ ਕਰ ਲਿਆ ਹੁਣ ਆਪਾਂ ਚੱਲਦੇ ਹਾਂ ਕੋਠੇ ਤੇ ਨੂੰ ਜਾਮਣਾ ਤੋੜਨ ਕਿਉਂਕਿ ਮੈਂ ਜਿੱਦਣ ਦੀ ਆਈ ਆ ਉਦਣ ਦੀ ਜਾਮਣਾ ਨਹੀਂ ਖਾਧੀ ਹੈਗੀ ਬਹੁਤ ਜ਼ਿਆਦਾ ਲੱਗੇ ਹੋਏ ਨੇ ਜਾਮਣਾ ਸੋ ਦੇਖਦੇ ਹਾਂ ਉੱਪਰ ਜਾ ਕੇ ਆਪਾਂ ਨੂੰ ਮਿਲਦੀਆਂ ਨੇ ਕਿ ਨਹੀਂ ਮਿਲਦੀਆਂ ਹੋ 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 ਬੜੀ ਗਰਮੀ ਆ ਬੜੀ ਗਰਮੀ ਆ ਲੈਟਸ ਗੋ ਜਾਮਣਾ ਦਾ ਦਰਖਤ ਤੇ ਕੋਠੇ ਤੇ ਹੀ ਸਾਡੇ ਪਾਥੀਆਂ ਪੱਥ ਦਿੰਦੇ ਨੇ ਨਾਲ ਦੀ ਨਾਲ ਗੋਹਾ ਸੁੱਟ ਕੇ ਓਹੋ ਥੱਲੇ ਤਾਂ ਬਹੁਤ ਖਿੰਡੀਆਂ ਹੋਈਆਂ ਨੇ ਬਾਕੀ ਹੁਣ ਉੱਪਰੋਂ ਦੇਖਦੇ ਆ ਮਿਲਦੇ ਨੇ ਕਿ ਨਹੀਂ ਚੱਲ ਮਾਰ ਛਾਲ ਪਵਨ ਡਿੱਗਣਾ ਪਈ ਤੂੰ ਜਾਮਣਾ ਤਾਂ ਮੁੱਲ ਵੀ ਲੈ ਲਾਂਗੇ ਜਾਮਣਾ ਤਾਂ ਚੱਕਰ ਥੱਲੇ ਨਾ ਜਾਈ ਜਿਹੜੀਆਂ ਮੋਟੀਆਂ ਮੋਟੀਆਂ ਜਾਮਣਾ ਨੇ ਦੂਰ ਲੱਗੀਆਂ ਹੋਈਆਂ ਨੇ ਤਾਂ ਕਰਕੇ ਮੈਂ ਇੱਥੋਂ ਤੋੜ ਲਈਆਂ ਆਹ ਵੇ ਸਾਰੀਆਂ ਇੱਥੇ ਲੱਗੀਆਂ ਹੋਈਆਂ ਨੇ ਸੋ ਫਾਈਨਲੀ ਸੰਘਰਸ਼ ਕਰਨ ਤੋਂ ਬਾਅਦ ਬਸ ਇੰਨੀਆਂ ਕਿ ਜਾਮਣਾ ਮਿਲੀਆਂ ਸਾਨੂੰ ਹੁਣ ਇਹਨਾਂ ਨੂੰ ਆਪਾਂ ਧੋ ਕੇ ਫਰਿੱਜ 'ਚ ਠੰਡੀਆਂ ਹੋਣੀਆਂ ਲਾ ਦੇਣੀਆਂ ਨੇ ਜਦ ਨੂੰ ਹੁਣ ਨਹਾਉਂਦੇ ਹਾਂ ਕਿਉਂਕਿ ਗਰਮੀ ਬਹੁਤ ਆ ਗਈ ਕੰਮ ਵਾਲਾ ਕਰ ਲਿਆ ਨਾ ਤਾਂ ਕਰਕੇ ਇਹ ਆ ਸਾਡਾ ਪਿੰਡ ਵੈਸੇ ਤਾਂ ਭੋਲੂ ਸਾਰਾ ਕੰਮ ਕਰ ਜਾਂਦਾ ਪੱਠੇ ਵੱਢ ਵੀ ਜਾਂਦਾ ਗੁੱਤਰ ਵੀ ਜਾਂਦਾ ਕਈ ਵਾਰੀ ਪਾ ਵੀ ਜਾਂਦਾ ਪਰ ਹੁਣ ਉਹਨੇ ਵੀ ਆਪਦੇ ਘਰ ਦੇ ਕੰਮ ਕਰਨੇ ਹੁੰਦੇ ਆ ਤੁਸੀਂ ਅੱਜ ਵੀਡੀਓ ਦੇਖਿਆ ਹੋਣਾ ਪਵਨ ਹੋਣੀ ਪੱਠੇ ਪਾ ਰਹੇ ਆ ਚੱਲ ਕੋਈ ਨਾ ਵਧੀਆ ਗੱਲ ਆ ਅਤੇ ਬਾਕੀ ਇਹਦਾ ਮੈਂ ਇੱਕ ਗੱਲ ਦਾ ਫੈਨ ਹਾਂ ਇਹ ਪਹਿਲਾਂ ਦੀ ਕਿਸਾਨੀ ਧਰਨੇ 'ਚ ਮਹੀਨਾ ਲੱਗ ਗਿਆ 17 ਸਾਲ ਦੀ ਉਮਰ ਆ ਪਹਿਲਾਂ ਮਹੀਨਾ ਲੱਗ ਗਿਆ ਹੁਣ ਫਿਰ ਸਾਡੇ ਨਾਲ ਇੱਕ ਵਾਰੀ ਕਹੇ ਅਤੇ ਫਿਰ ਤੁਰ ਪਿਆ ਸੋ ਵਧੀਆ ਗੱਲ ਆ ਜਿੰਨਾ ਹੋ ਸਕਦਾ ਮੈਂ ਨਹੀਂ ਕਹਿੰਦਾ ਵੀ ਇੱਥੇ 10-10 ਦਿਨ ਬੈਠੇ ਹੋ ਜਿੰਨਾ ਹੋ ਸਕਦਾ ਇੱਕ ਰਾਤ ਦੋ ਰਾਤ ਸਾਰੇ ਜਣੇ ਵਾਰੀ ਵਾਰੀ ਆਉਂਦੇ ਰਹੋ ਮਹੀਨੇ 'ਚ ਜੇ ਆਪਣੇ 'ਚੋਂ ਇੱਕ ਜਣਾ ਦੋ ਰਾਤਾਂ ਵੀ ਲਾਈ ਜਾਊਗਾ ਠੀਕ ਹੈ ਵਾਰੀ ਆਪਣੇ ਪੰਜਾਬ 'ਚ ਇਹ ਤਾਂ ਹੈ ਹਾਂਜੀ ਕਹਿੰਦੇ ਵਰਿੰਦਰ ਬੋਲਦਾ ਨਹੀਂ ਵੀਡੀਓ ਤੁਸੀਂ ਸਾਰੇ ਜਣੇ ਕਹਿ ਦਿੰਦੇ ਹੋ ਵਰਿੰਦਰ ਬੋਲਦਾ ਨਹੀਂ ਹੁੰਦਾ ਵਰਿੰਦਰ ਕੈਮਰੇ ਮੂਹਰੇ ਆ ਕੇ ਸ਼ਰਮਾ ਜਾਂਦਾ ਅਤੇ ਬਾਕੀ
ਸਾਰਾ ਕੁਝ ਵਧੀਆ ਗਰਮੀ ਅੰਤ ਤੋਂ ਬਾਰੀ ਹੁਣ ਦੁਬਾਰਾ ਨਹਾਉਣ ਚੱਲੇ ਆ ਨਹਾ ਕੇ ਮਾੜਾ ਜਿਹਾ ਠੀਕ ਹੋ ਜਾਊਗਾ ਤੇ ਬਾਕੀ ਇਹਦਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪੰਨੂ ਮਨਜੀਤ ਇਹ ਆਪਣਾ ਨਾ ਦੇਸੀ ਵੀਡੀਓ ਬਣਾਉਂਦਾ ਪਿੰਡ ਵਾਲੀਆਂ ਹੈ ਨਾ ਜਿਵੇਂ ਕਦੇ ਪੰਜੀਰੀ ਬਣਾ ਲਈ ਕਦੇ ਇੱਦਾਂ ਕਰ ਲਿਆ ਬਾਹਰਲਿਆਂ ਨੂੰ ਵਧੀਆ ਲੱਗਦਾ ਹੁੰਦਾ ਸੋ ਜੇ ਵਧੀਆ ਲੱਗੂ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਮੰਨੀਏ ਓਏ ਗਲੇ ਦੀ ਦਵਾਈ ਲੈ ਆਓ चलो ठीक है हम आप वीडियो करते हैं इतनी एंड जो वीडियो बढ़िया लगी वीडियो लाइक कर दियो तो चैनल को सब्सक्राइब कर लियो चंगा जी बस मैं पिछे गाह पाँगा फिर कैमरे मूहे आके चुप कर लगा नाइस मोटरसाइकिल ब्रो नाइस मोटरसाइकिल चलो चलो ठीक है मिलते हैं फिर हम आप अगली गिरी अंकल पानी को उड़ीक रहे हो है अंकल कल भी बेचारा पानी उड़ीकी गया अपने गोल्डन हट आले पानी लेके फिर देख रहे हो अभी अंकल घंटा पानी को डीकेंगे अंकल की स्माइल आपकी स्माइल बड़ी अच्छी है चलो ठीक है जी मिलते हैं।